बख्शां दे भंडार सांझीवालता दे प्रतीत एकता ते अखंडता दे मदई सरबत दा भला चाहुण वाले साहिब श्री गुरु ग्रंथ साहिब जी दी निघी गोद विच विराजमान सत संगत जी वाहिगुरु जी का खालसा वाहिगुरु जी की फतेह। ये साडी बहुत वड्डी बदकिस्मती आ कि इस मुल्क दे विच साडे नाल रिलीजन ते बेस ते डिस्क्रिमिनेशन हो रहा है। जिहड़ा संविधान इस गल की आग्या नहीं दिंदा पर जिहड़े इस वेले हाकमरान ने वह ये करा रहे ने। अज का जिहड़ा जथेदार साहब के दो केस सन मोहाली दे विच, एक 31 नंबर एफ आई आर है 1998 की सुहाना थाने की, 24 साल हो गए ने उस केस नूं पेंडिंग रखिया। पहला तो 23 साल बाद उस केस दे विच चलान पेश किया, चलान भी उदों पेश किया पुलिस वालिया ने जदों असी जाके दरखास्तां दित्तियां। हालांकि जिड्डा मर्जी वड्डा क्राइम होवे जां जिड्डा मर्जी छोटा क्राइम होवे उहदे विच 90 दिनां दे विच मैक्सीमम टाइम हुंदा है जिहड़ी प्रोसीक्यूशन नूं चलान पेश करन दा। इस तों वड्डा विदकरा की हो सकता है कि एक विशेष सज्जन वास्ते तुसी ऐसा सिस्टम क्रिएट किया कि उहदे 24 साल बाद भी चलान ना पेश करो। चलान पेश करन तों बाद अगला मसला साडा फसिया कि चार्ज लगना है। चार्ज लगन लई मुलजम दा आउणा फिजिकली कोर्ट दे विच आउणा बहुत जरूरी आ। चार्ज ते दस्तखत हुंदे ने, दस्तखत हो के चार्ज की कापी वकील नूं मिलदी है, फिर वह अपना डिफेंस लैंदा कि असी डिफेंस की लैना। ऐसी बदकिस्मती आ कि पिछली तरीक ते मजिस्ट्रेट साहब ने बहुत सख्त ऑर्डर किया सी साडी बहुत दलीलां जां अपीलां सुनने तो बाद कि ये कैसे मुल्क की गल करदे आ, कादी कानून की गल करदे आ कि एक 1998 का केस आ, फाइल एडी जिहड़ी लंबी तुसी लंबी चौड़ी फाइल बनाई आ उहदे ते कार्रवाई क्यों नहीं करदे। जज इस गल ते अपने मथे ते हथ मारदा सी कि ये पुलिस वाले ने क्यों इन्ना 24 साल लमका के छड्डिया, ते जदों असीं कहा कि ये केस जगतार सिंह हवारे दा है उदों कहिंदा जी असीं इस केस नूं बहुत जल्दी खत्म करांगे। इस तरीक ते ऑर्डर सी जज साहब दा कि मोहाली का जिहड़ा SSP आ वह अपनी गार्द लैके तिहाड़ जेल नंबर 8 च जावे ते जथेदार जगतार सिंह हवारा साहब नूं सिक्योरिटी का प्रबंध करके अज की जिहड़ी कोर्ट है मोहाली की अदालत है उत्थे पेश करन दा हुक्म होया सी। असी जदों सवेरे 10 बजे सरदार अमर सिंह चाल सीनियर एडवोकेट ते बाकी टीम असी उत्थे गए हाँ, 10 बजे साडा असी सब तो पहला अपना केस की पैरवाई करन लई गल कीती। वो कहिंदे जी हजे तक प्रोडक्शन वरंट नहीं आया। असी अद्धा घंटा वेट कीती, फिर उन्होंने ये बेनती करती कि तुसी आफ्टर लंच रखो। सानू आफ्टर लंच भी यह उम्मीद सी कि शायद कोई ना कोई अज जिहड़ी आ चंगी न्यूज़ जिहड़ी आ मोर्चे दे विच आएगी, पर बदकिस्मती आ कि उन्होंने जिहड़ा वरंट ही नहीं भेजिया दिल्ली जेल नूं। वरंट दे नां ते एक सादी सधारण ईमेल करती तिहाड़ जेल नूं, उहदे विच एक लिखता कि आ केस पेंडिंग आ, तुसी ए बंदे नूं पेश कर दिओ। हालांकि असीं जदों जज साहब नूं कहा कि तुसीं अपना आप दा ऑर्डर चैक करो पिछली डेट दा, तुसीं की ऑर्डर कीता है, ऑर्डर तुसीं इह कीता सी कि मोहाली दा SSP आप जावे अपनी सिक्योरिटी दे नाल ते जथेदार जगतार सिंह हवारा साहब नूं अदालत च पेश करे, ते जे उन्होंने तुहाडे ऑर्डर ही नहीं मनने ते कानून की कड़ी गल रह गई आ। एक जज SSP नूं हुक्म करदा है कि बंदा पेश करन लई तुसीं आप जाओ, वह जज की भी परवाह नहीं करता, एक छोटी जी ईमेल किसी भी मुलाजम तो करा दिंदा है। इस तों वड्डी लालेसनैस इस मुल्क च की होएगी। इस तों अलावा जिहड़ा एक दूजा केस सी
ਉਹ ਐਡੀਸ਼ਨਲ ਸੈਸ਼ਨ ਜੱਜ ਦੀ ਕੋਰਟ 'ਚ ਸੀ, ਉਹਦੀ ਐਫ ਆਈ ਆਰ ਨੰਬਰ 144 ਆ। ਉਹ ਸਦਰ ਖਰੜ ਦਾ ਕੇਸ ਹੈ 2005 ਦਾ। ਉਸ ਕੇਸ ਦੇ ਵਿੱਚ ਐਸੀ ਇੱਕ ਅਜੀਬ ਗੱਲ ਹੋਈ ਪਈ ਆ ਕਿ ਉਹਦੇ 4 ਮੁਲਜ਼ਮ ਸਨ ਉਸ ਕੇਸ 'ਚ ਜਿਨ੍ਹਾਂ ਨੇ ਉਸ ਕੇਸ ਦੀ ਸਜ਼ਾ ਭੁਗਤ ਲਈ ਸੀ। ਅਪੀਲ ਦੇ ਤੌਰ 'ਤੇ ਮੇਨ ਫਾਈਲ ਹਾਈਕੋਰਟ ਚਲੀ ਗਈ। ਉਹ ਹਾਈਕੋਰਟ ਤੋਂ ਅੱਜ ਤੱਕ ਪਿਛਲੇ 6 ਮਹੀਨਿਆਂ ਤੋਂ ਉਹਨਾਂ ਨੂੰ ਫਾਈਲ ਨਹੀਂ ਲੱਭਦੀ ਪਈ। ਕਿਹੜੇ ਕਾਨੂੰਨ ਦੀ ਅਸੀਂ ਗੱਲ ਕਰੀਏ, ਕਿਹੜੇ ਸੰਵਿਧਾਨ ਦੀ ਅਸੀਂ ਗੱਲ ਕਰੀਏ। ਐਸਾ ਵਿਤਕਰਾ ਜਿਹੜਾ ਪਿਛਲੇ ਮੈਂ 4-5 ਸਾਲ ਤੋਂ ਦੇਖ ਰਿਹਾ। ਜੇ ਚੰਡੀਗੜ੍ਹ ਦੀ ਅਦਾਲਤ ਹੁਕਮ ਕਰਦੀ ਆ ਤਿਹਾੜ ਜੇਲ੍ਹ ਨੂੰ ਪੇਸ਼ ਕਰਨ ਲਈ, ਤੇ ਤਿਹਾੜ ਜੇਲ੍ਹ ਦੇ ਮੁਲਾਜ਼ਮ ਇਹ ਲਿਖ ਕੇ ਭੇਜ ਦਿੰਦੇ ਨੇ ਕਿ ਸਾਡੇ ਕੋਲ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਆ। ਇਹਦੇ 'ਚ ਇੰਟੈਲੀਜੈਂਸ ਬਿਊਰੋ ਦੀ ਸਾਡੇ ਕੋਲ ਪ੍ਰਵਾਨਗੀ ਨਹੀਂ ਆ, ਸਾਡੇ ਕੋਲ ਰੋ ਦੀ ਪ੍ਰਵਾਨਗੀ ਨਹੀਂ ਆ। ਦੱਸੋ ਇੱਕ ਕਾਨੂੰਨੀ ਗੱਲ ਆ, ਬੰਦੇ ਦੀ ਤੁਸੀਂ ਜਿਹੜਾ ਕੇਸ ਪਾਤਾ, ਕੇਸ ਹੁਣ ਚਲਾਉਣਾ ਕਿੰਨੇ ਆ? ਜ਼ਿੰਮੇਵਾਰੀ ਸਟੇਟ ਦੀ ਆ। ਜੇ ਸਟੇਟ ਇਸ ਗੱਲ ਤੋਂ ਹੱਥ ਖੜੇ ਕਰਦੀ ਆ ਤੇ ਇਸ ਤੋਂ ਆਪਾਂ ਨੂੰ ਯਕੀਨ ਮੰਨ ਲੈਣਾ ਚਾਹੀਦਾ ਕਿ ਸਾਡਾ ਇੱਥੇ ਸਟੇਟ ਫੇਲੀਅਰ ਹੋ ਗਿਆ। ਇਹਦਾ ਸਾਨੂੰ ਅਲਟਰਨੇਟਿਵ ਲੱਭਣਾ ਚਾਹੀਦਾ। ਜੇ ਸਟੇਟ ਇੱਕ ਮੁਲਜ਼ਮ ਨੂੰ ਪੇਸ਼ ਨਹੀਂ ਕਰਾ ਸਕਦੀ, ਇਟ ਮੀਨਸ ਸਟੇਟ ਟੋਟਲ ਫੇਲੀਅਰ ਹੈਗਾ। ਔਰ ਖਾਸ ਕਰਕੇ ਇਹ ਗੱਲ ਨੂੰ ਮਹਿਸੂਸ ਕਰਿਓ ਕਿ ਇਹ ਟੋਟਲ ਫੇਲੀਅਰ ਸਿਰਫ ਸਿੱਖਾਂ ਵਾਸਤੇ ਆ। ਸਾਡੇ ਕੋਲ ਐਗਜ਼ਾਮਪਲਸ ਨੇ ਕਿ ਜੇ ਰਾਮ ਰਹੀਮ ਨੂੰ ਤੁਸੀਂ ਸਜ਼ਾ ਸੁਣਾਉਣੀ ਆ ਪੰਚਕੂਲੇ ਦੀ ਅਦਾਲਤ 'ਚ, ਉਹਦੇ ਲਈ ਤੁਸੀਂ ਹੈਲੀਕਾਪਟਰ ਦਾ ਪ੍ਰਬੰਧ ਕਰ ਦਿੰਦੇ ਹੋ। ਉਹਨੂੰ ਹੈਲੀਕਾਪਟਰ ਤੋਂ ਲੈ ਕੇ ਆਉਂਦੇ ਹੋ ਉਹਦੇ ਡੇਰੇ ਤੋਂ, ਤੇ ਪੰਚਕੂਲੇ ਜਾ ਕੇ ਉਹਨੂੰ ਸਜ਼ਾ ਸੁਣਾਉਂਦੇ ਹੋ, ਜਿੱਥੇ ਸੈਂਕੜਿਆਂ ਦੀ ਜਿਹੜੀ ਮੌਤ ਹੁੰਦੀ ਆ, ਬਹੁਤ ਵੱਡੀ ਜਿਹੜੀ ਪਬਲਿਕ ਪ੍ਰੋਪਰਟੀ ਡਿਸਟਰਕਸ਼ਨ ਹੁੰਦੀ ਆ, ਉਹਦੇ ਵਾਸਤੇ ਤੁਹਾਡੇ ਕੋਲ ਪ੍ਰਬੰਧ ਹੈਗਾ। ਲਾਰੈਂਸ ਬਿਸ਼ਨੋਈ ਨਾਮ ਦਾ ਇੱਕ ਗੈਂਗਸਟਰ ਹੈ, ਉਹ ਉਸੇ ਜੇਲ੍ਹ 'ਚ ਆ, ਤਿਹਾੜ ਜੇਲ੍ਹ ਤੋਂ ਉਹਨੂੰ ਲੈ ਕੇ ਆਏ ਨੇ ਜਿੱਥੇ ਜਥੇਦਾਰ ਸਾਹਿਬ ਨੇ। ਉਹਦੇ ਤੋਂ ਏਡੀ ਵੱਡੀ ਥ੍ਰੈਟ ਆ, ਉਹਨੂੰ ਤੁਸੀਂ ਹਰ ਛੋਟੀ ਛੋਟੀ ਅਦਾਲਤ 'ਚ ਪੇਸ਼ ਕਰ ਰਹੇ ਹੋ। ਜਥੇਦਾਰ ਸਾਹਿਬ ਇੱਕ ਧਾਰਮਿਕ ਸ਼ਖਸੀਅਤ ਨੇ, ਉਹ ਕੌਮ ਦੇ ਜਥੇਦਾਰ ਨੇ, ਤੁਸੀਂ ਉਹਨਾਂ ਨੂੰ ਜਲੀਲ ਕਰ ਰਹੇ ਹੋ, ਸਾਡੀ ਕੌਮ ਨੂੰ ਜਲੀਲ ਕਰ ਰਹੇ ਹੋ ਕਿ ਸਾਡੇ ਕੋਲ ਉਹਨਾਂ ਲਈ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਹੈਗਾ। ਅਸੀਂ ਵੀ ਜਦੋਂ ਇਸ ਮਾਮਲੇ 'ਚ ਚੱਲੇ ਹਾਂ, ਕਈ ਲੋਕ ਸਾਨੂੰ ਪੁੱਛਦੇ ਨੇ, ਤੁਸੀਂ ਤਾਂ ਵਕੀਲ ਸੀ, ਤੁਸੀਂ ਕਾਨੂੰਨੀ ਦਲੀਲਾਂ ਦੇ ਕੇ, ਅਪੀਲਾਂ ਦੇ ਕੇ ਕੋਰਟਾਂ 'ਚੋਂ ਗੱਲਾਂ ਮਨਾਉਣੀਆਂ ਸੀ, ਉਹਨਾਂ ਨੂੰ ਰਿਹਾਅ ਕਰਾਉਣਾ ਸੀ, ਪਰ ਜਦੋਂ ਅਸੀਂ ਆਹ ਗੱਲਾਂ ਦੱਸਦੇ ਹਾਂ ਕਿ ਦਲੀਲ 'ਤੇ ਕਿਤੇ ਦੀ ਗੱਲ ਰਹਿ ਗਈ ਆ, ਉਹ ਸਾਡਾ ਬੰਦਾ ਹੀ ਨਹੀਂ ਪੇਸ਼ ਕਰਦੇ, ਉਹ ਸਾਨੂੰ ਕੇਸ ਨਹੀਂ ਚਲਾਉਣ ਦਿੰਦੇ, ਅਤੇ ਰਿਹਾਈ ਦੀ ਬੜੀ ਦੂਰ ਦੀ ਗੱਲ ਆ। ਇਸ ਵੇਲੇ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਸੰਗਤ ਕਮਰ ਕੱਸਾ ਕਰ ਲੇ, ਕਿਉਂਕਿ ਅਸੀਂ ਇੱਥੇ ਬੈਠੇ ਹਾਂ ਪੱਕੀਆਂ ਰਿਹਾਈਆਂ ਵਾਸਤੇ ਬੰਦੀ ਸਿੰਘਾਂ ਦੀ। ਉਹਨਾਂ ਦੇ ਵਿੱਚੋਂ ਇੱਕ ਜਰਨੈਲ ਹੈ ਜਗਤਾਰ ਸਿੰਘ ਹਵਾਰਾ, ਉਹਦੇ 4 ਕੇਸ ਪੈਂਡਿੰਗ ਨੇ ਅਜੇ। ਜਿੰਨਾ ਤੱਕ ਉਹ ਕੇਸ ਨਹੀਂ ਖਤਮ ਹੋਣਗੇ, ਤੁਹਾਡੀ ਰਿਹਾਈ ਦੀ ਗੱਲ ਬੜੀ ਦੂਰ ਹੈ। ਸੋ ਇਹ ਮੋਰਚਾ ਲਾਉਣ ਦਾ ਇੱਕੋ ਇੱਕ ਕਾਰਨ ਹੈ ਕਿ ਇਹ ਸਰਕਾਰ ਸਾਡੇ ਨਾਲ ਬਹੁਤ ਵੱਡੀ ਬੇਇਨਸਾਫੀ ਕਰ ਰਹੀ ਆ। ਬੇਇਨਸਾਫੀ ਦੇ ਤੌਰ 'ਤੇ ਸਾਡੇ ਕੇਸਾਂ ਨੂੰ ਪੈਂਡਿੰਗ ਰੱਖਣਾ ਔਰ ਨਾ ਪੇਸ਼ ਕਰਨਾ, ਔਰ ਉਸ ਤੋਂ ਬਾਅਦ ਇਹ ਗੱਲ ਕਹਿਣੀ ਕਿ ਤੁਸੀਂ ਆਪਣੇ ਮੋਰਚੇ ਜਿਹੜੇ ਸਮਾਪਤ ਕਰ ਲਓ। ਇਹ ਮੋਰਚੇ ਨਹੀਂ ਸਮਾਪਤ ਹੋਣਗੇ ਜਿੰਨਾ ਤੱਕ ਸਾਡੀ ਕੌਮੀ ਇਨਸਾਫ਼ ਮੋਰਚੇ ਦੀਆਂ 4 ਕੌਮੀ ਹੱਕ ਅਸੀਂ ਨਹੀਂ ਜਿਹੜਾ ਇਹਨਾਂ ਨੂੰ ਪੂਰੇ ਕਰ ਲੈਂਦੇ। ਸਮੇਂ ਦੀ ਘਾਟ ਕਰਕੇ ਮੈਂ ਸੰਗਤ ਤੋਂ ਮਾਫ਼ੀ ਮੰਗਦਾ ਹੈ। ਅਗਲੀ ਵਾਰੀ ਜਦੋਂ ਮੌਕਾ ਮਿਲੇਗਾ ਅਸੀਂ ਬਾਕੀ ਕੇਸਾਂ ਦੀ ਵੀ ਤੁਹਾਡੇ ਨਾਲ ਡਿਸਕਸ਼ਨ ਕਰਾਂਗੇ, ਤੁਹਾਡੇ ਸਾਹਮਣੇ ਰੱਖਾਂਗੇ ਕਿ ਸਾਡੇ ਨਾਲ ਜਿਹੜੀ ਸਟੇਟ ਕਿੱਦਾਂ ਵਿਤਕਰਾ ਕਰ ਰਹੀ ਆ। ਬਾਕੀ ਜਿਹੜੇ ਮਾਮਲੇ ਨੇ ਉਹਨਾਂ 'ਤੇ ਵੀ ਵਿਚਾਰ ਕਰਾਂਗੇ। ਇਸ ਵੇਲੇ ਖਿਮਾ ਦਾ ਜਾਜਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।